हेलो गाइस, की हाल है जी? थोड़े सारे दे थोड़ा बहुत बहुत स्वागत है साढ़े यूट्यूब चैनल से। सो अज बन रहा है जी साग, तो समता राणी बनाने लगी अज साग लिया इन्हें। कितों लिया? फ्रूट मार्केट से लिया। उन्होंने आप ही दसता साढ़े घर दें गप्पे पड़े जाते बंदा जमा नहीं टप दे साडे घरे दा मशीन जी हुंदी सीगी, ओह दे विच पाई जांदे सी, ओह गोल गोल घुमाई जांदे सी। चक्कर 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 दोनों शेफ ने रल के आ कट लिया। हुण शेफ साहब की करनगे? कल बना बट कोमल ने कल आना से कोमल कल सू कहनी अज ना बनायो कल बनाया कहनी मैं भी खाना सो ए पा लिया पानी पर ज्यादा स्पिनच है ना। दो ग्लास पानी पाके डेढ़ चमच नमक दा पाया, हले घट पाया क्योंकि एदे विच भी नमक हुंदा स्पिनच दे विच। ਸੋ ਜੇ ਘੱਟ ਵੱਧ ਲੱਗਿਆ ਬਾਅਦ 'ਚ ਐਡ ਵੀ ਹੋ ਜਾਊਗਾ, ਪਰ ਜੇ ਵੱਧ ਪੈ ਗਿਆ ਫਿਰ ਔਖਾ ਹੋ ਜਾਊਗਾ ਰਿਝਾਉਣਾ ਬਸ ਇਹਨੂੰ। ਹੁਣ ਇਹ ਜ਼ਿਆਦਾ ਸਾਗ ਆ ਅਤੇ ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਕਰਾਂਗੇ ਕੜਛੀ ਜੀ ਮਾਰ ਕੇ ਇਹਨੂੰ ਨੀਚੇ ਨੀਚੇ ਹੋ ਹੋਈ ਜਾਵੇ ਜੋ ਜੋ ਹੋ। ਹਾਂ ਫਿਰ ਹੋਰ ਹੋਰ ਪਾਈ ਜਾਵਾਂਗੇ ਫਿਰ ਇਹਨੂੰ ਰਿਝਾਵਾਂਗੇ ਫਿਰ ਇਹਨੂੰ ਵਿਸਲਾ ਮਰਾ ਲਾਂਗੇ ਅੱਧਾ ਪੌਣਾ ਘੰਟਾ ਸਿਮ 'ਤੇ ਕਰਕੇ। ਇਸਕੋ ਇੰਨਾ ਕੀ ਰਹਿ ਗਿਆ ਬਸ ਇੰਨਾ ਸੀਗਾ धनिया भी पाओगे पाई धनिया सारी कबड़ साफ कर रहे हैं वादू का समान कढ रहे कदों लिया हूं ही लिया डेट देखो जून 2021 ਮਤਲਬ ਹੋਣ ਵਾਲੀ ਆ ਹਨਾ। ਚਲ ਰੱਖ ਦੋ ਦੇਖਦੇ ਆ। ਇੱਧਰ ਅਸੀਂ ਕੁੱਕਰ ਰੱਖਤਾ ਬੰਦ ਕਰਕੇ ਸਲੋ ਤੇ ਤੇ ਇਹ ਬਣੀ ਜਾਂਦਾ ਇਹ ਵੀ 6 ਮਹੀਨੇ 2021 ਚ ਐਕਸਪਾਇਰ ਹੋਣਾ ਰੱਖ ਦੋ ਅਬੇ ਕੁਝ ਨਹੀਂ ਸਿੱਟਣ ਵਾਲਾ ਯਾਰ ਹੈਗਾ ਨੀਚੇ ਵਾਲੇ ਚ ਬਹੁਤ ਕੁਛ ਆ। ਮੈਂ ਇੰਦਰ ਤੋਂ ਬਸ ਫਸਟ ਉਹਦੇ ਲਈ ਉਹ ਮੰਗੀ ਸੀ ਹੈਲਪ ਤੇ ਇਹ ਉੱਤਰ ਨਹੀਂ ਰਹੇ ਹੁਣ ਚਾਰ ਖਾਤੇ ਹੁੰਦੇ ਆ ਪਲੀਜ਼ ਆ ਜਾਓ ਮੇਰਾ ਜੀ ਲੱਗਾ ਹੋਇਆ ਦੇਖ ਕੇ ਉੱਤਰ ਨਹੀਂ ਰਹੇ ਮੈਂ ਘੰਟਾ ਹੋ ਕੇ ਕਹਿੰਦੇ ਤੇ ਪਲੀਜ਼ ਸਿਰਫ ਫਸਟ ਕਿਹਾ ਸੀ ਮੈਂ ਆਪਣੇ ਅਕੋਰਡਿੰਗ ਨਹੀਂ ਰੱਖਣਾ ਹਾਏ ਦੇਖੀ ਇਹ ਟੌਫੀਆਂ ਕਦੋਂ ਲਿਆਂਦੀਆਂ ਸੀਗੀਆਂ ਸਾਲ ਹੋ ਗਏ ਪਿਛਲੇ ਕਰੇ साल हो गया देख लो अज खा रहे ने आ कम ने इन्हां दे आहा जड़े मखाने ने आ तो हुण लियांदे सीगे
ਸਮਾਨ ਤੈਨੂੰ ਇੱਕ ਗੱਲ ਦੱਸਾਂ ਅੱਜ ਬਿੰਨ ਵੀ ਨੀ ਕੱਢੇ ਪਤਾ ਨਾ ਫਿਰ ਇੰਨਾ ਸਮਾਨ ਕਿਵੇਂ ਕੱਢਿਆ ਇਹ ਜਾਊਗਾ ਕਿੱਥੇ ਕਿੱਥੇ ਲੈ ਕੇ ਜਾਈਏ ਹੁਣ ਇੱਕ ਹਫ਼ਤੇ ਵਾਸਤੇ ਆਪਾਂ ਨੇ ਉਹ ਸੇਮ ਭਰੇ ਹੋਏ ਬਿੰਨ ਯੂਜ਼ ਕਰ ਲੈਣੇ ਦੱਬ ਦੱਬ ਕੇ ਮੱਛਣ ਦੀ ਸਮੈਲ ਹੀ ਆਈ ਜਾਂਦੀ ਸਹੀ ਹੈ ਸਹੀ ਹੈ ਪੱਕੀ ਗੱਲ ਆ ਦਿਖਾਵਾਂਗੇ ਯੋਗਾ ਮੈਟ ਦਾ ਤੇ ਤੁਹਾਨੂੰ ਬੰਦਾ ਵੀ ਦਿਖਾਉਣਾ ਆ ਯੋਗਾ ਕਰਨ ਵਾਲਾ ਮੈਮ ਤੁਹਾਡਾ ਮੈਟ ਉੱਥੇ ਤੁਹਾਡਾ ਮੈਟ ਪਿਆ ਯੋਗੇ ਵਾਲਾ ਮੈਂ ਯੋਗਾ ਕਰੂੰਗੀ ਚਾਹੇ 5 ਮਿੰਟ ਕਰਾਂ ਡੇਲੀ ਮੈਂ ਤਾਂ ਲੈ ਕੇ ਦੋ ਬਈ ਇਹ ਮੈਟ ਪਿੱਛੇ ਉਦੋਂ ਬਾਅਦ ਪੈ ਗਈ ਮੈਂ ਇਹਨੂੰ ਕਰਨਾ ਨਹੀਂ 2 ਮਿੰਟ ਪਹਿਲਾਂ ਹੀ ਪਏ ਨੇ ਮੈਂ ਤੂੰ ਰਹਿਣ ਦੇ ਨਹੀਂ ਮੈਨੂੰ ਅੱਡ ਮੈਟ ਤੇ ਹੀ ਨਾ ਮੈਂ ਤਾਂ ਡੇਲੀ ਕਰਿਆ ਕਰੂੰਗੀ ਯੋਗਾ ਆਹੀ ਡਾਇਲੋਗ ਸੀ ਨਾ ਤੇਰੇ ਬਮਾਲ ਸੀ ਹੁਣ ਤਾਂ ਠੀਕ ਆ ਹੁਣ ਕਰ ਲੈਂਦੀ ਅੱਜ ਗਾਈਸ ਸਾਈਡ ਤੋਂ ਦੇਖੋ ਇਹਨੇ ਫਨੀ ਲਾ ਤੇ ਕਰਦੇ ਤੁੰਨ ਕੋਈ ਕੁਝ ਕਰ ਰਿਹਾ ਕੋਈ ਕੁਝ ਕਰ ਆਹੋ ਸਿੱਖ ਰਹੇ ਹੋ ਬਹੁਤ ਵਧੀਆ ਕਰ ਰਹੇ ਹੋ ਭੰਗੜਾ ਹੋਣੀ ਤੇ ਹੁਣ ਅਸੀਂ ਪਾਣੀ ਹੋ ਗਏ ਥੱਕ ਗਏ ਸੰਤਾ ਬੈਠੀ ਹੈ ਸੰਤਾ ਥੱਕ ਗਈ ਠੀਕ ਆ ਥੱਕ ਗਈ ਸੰਤਾ ਵੀ ਤੇ ਗਾਇਸ ਮੇਰਾ ਪਹਿਲਾਂ ਸਿਰ ਬਹੁਤ ਦਿਖ ਰਿਹਾ ਸੀਗਾ ਭੰਗੜੇ ਤੋਂ ਪਹਿਲਾਂ ਤੇ ਹਮੇਸ਼ਾ ਤੁਹਾਡੇ ਕੋਲ 2 ਮੈਡੀਸਨਸ ਹੁੰਦੀਆਂ ਨੇ ਈਦਰ ਯੂ ਸ਼ੁੱਡ ਡੂ ਦ ਐਕਸਰਸਾਈਜ਼ ਅਦਰਵਾਈਜ਼ ਯੂ ਕੈਨ ਟੇਕ ਦ ਮੈਡੀਸਨ ਤਾਂ ਮੈਨੇ ਹੁਣ ਅਸੀਂ ਭੰਗੜਾ ਕੀਤਾ ਤਾਂ ਮੇਰਾ ਸਿਰ ਵੀ ਦੁਖਣੋਂ ਹਟ ਗਿਆ ਨਾਲੇ ਮੈਡੀਸਨ ਲੈਣ ਦੀ ਵੀ ਨਹੀਂ ਲੋੜ ਪਈ ਅਤੇ ਜੇ ਮੈਡੀਸਨ ਲੈਣੇ ਦਾ ਸਾਈਡ ਇਫੈਕਟ ਹੁੰਦੇ ਆ ਸੋ ਐਕਸਰਸਾਈਜ਼ ਕਰਿਆ ਕਰੋ ਹੈਲਦੀ ਰਹੋ ਅਤੇ ਹੁਣ ਮੈਂ ਲਾਉਣ ਲੱਗਿਆ ਜਿੰਮ ਕਿਉਂਕਿ ਹੁਣ ਮੈਨੂੰ ਜਿੰਮ 'ਚ ਜਾ ਕੇ ਵਾਰਮ ਅਪ ਕਰਨ ਦੀ ਵੀ ਨਹੀਂ ਲੋੜ ਹੈਗੀ ਕਿਉਂਕਿ ਮੈਂ ਭੰਗੜਾ ਕਰਕੇ ਹਟਿਆ ਆਲਰੇਡੀ ਬੋਡੀ ਵਾਰਮ ਅਪ ਹੋ ਗਈ ਹੁਣ ਮੈਂ ਸਿੱਧਾ ਜਾ ਕੇ ਲਾਊਂਗਾ ਜਿੰਮ ਅਤੇ ਤੁਹਾਡਾ ਸਾਗ ਬਣ ਗਿਆ ਬਈ ਕਿ ਨਾ ਉਸਤਾਦ ਹੈ ਬਣੀ ਜਾਂਦਾ ਬਣਾ ਲਓ ਹੁਣ ਕਦੋਂ ਬਣੂੰਗਾ ਅੱਜ 'ਚ ਬਣ ਜੂ ਮੈਂ ਤਲਾ ਵੀ ਮਚਾਊਂਗੇ ਬਾਬੇ ਇੱਧਰ ਯੋਗੇ ਵਾਲਾ ਬੰਦਾ ਬੈਠਾ
ਤੜਕਾ ਲੱਗ ਰਿਹਾ ਜੀ ਇੱਧਰ ਜੀ ਮੱਕੀ ਦਾ ਆਟਾ ਗੁੰਨਿਆ ਜਾ ਰਿਹਾ ਤੇ ਨਾਲ ਨਾਲ ਗਾਣੇ ਵੀ ਚੱਲ ਰਹੇ ਨੇ ਜੀ ਤੁਹਾਡੇ ਕਿਹੜਾ ਗਾਣਾ ਚੱਲ ਰਿਹਾ ਜੀ ਬੜੀ ਲੰਮੀ ਹੈ ਕਹਾਣੀ ਮੇਰੇ ਪਿਆਰ ਦੀ ਇਹ ਇਹ ਸੁਰ ਕਿੱਥੋਂ ਸਿੱਖੇ ਨੇ ਜੀ ਤੁਸੀਂ नहीं वैसे ठीक है कोई एडा तो कोई चक्कर नहीं है नहीं नहीं ठीक है ਸ਼ੈਫਾਂ ਨੂੰ ਪਤਾ ਨਹੀਂ ਹੈਗਾ ਜਦੋਂ ਕੁੜੀਆਂ ਨੂੰ ਜਮੀ ਨਹੀਂ ਬਣਾਉਣਾ ਆਉਂਦਾ ਫਿਰ ਇੱਕ ਕੰਮ ਆਉਂਦਾ ਫਿਰ ਉਹਨਾਂ ਦੀ ਮੰਮੀ ਨੂੰ ਫੋਨ ਲਾਉਂਦੇ ਆ ਹੁਣ ਸੰਤਾ ਜੀ ਲਾਉਣਗੇ ਦੇ ਮੰਮਾ ਨੂੰ ਫੋਨ ਤੇ ਦਿਖਾਉਣਗੇ ਸਾਗ ਵੀ ਮੰਮੀ ਦੱਸੋ ਬਣਿਆ ਕਿ ਨਾ ਦੱਸੋ ਜੀ ਬਣ ਗਿਆ ਸਾਗ ਨਾ ਬਣ ਗਿਆ ਬਣ ਗਿਆ ਬਣ ਗਿਆ ਗਾਏ ਸਾਗ ਬਾਕੀ ਤੁਹਾਨੂੰ ਖਾ ਕੇ ਦੱਸ ਦਾਂ ਵੀ ਕਿੱਦਾਂ ਦਾ ਬਣਿਆ ਪਹਿਲੀ ਵਾਰ ਸਾਗ ਬਣਾਇਆ ਆਸਟ੍ਰੇਲੀਆ ਚ ਇਸ ਤੋਂ ਪਹਿਲਾਂ ਬਰੋਕਲੀ ਦਾ ਬਣਾਇਆ ਸੀਗਾ ਪਰ ਸਾਗ ਨਹੀਂ ਬਣਾਇਆ ਐਕਚੁਅਲ ਜਿਹੜਾ ਸਾਗ ਹੁੰਦਾ ਸਰੋਂ ਦਾ ਸਾਗ ਨਹੀਂ ਬਣਾਇਆ ਸਰਸੋਂ ਕਾ ਸਾਗ ਨਹੀਂ ਬਣਾਇਆ ਥਾ ਅੱਜ ਤੱਕ ਹਮਨੇ ਹਮਨੇ ਇਸ ਸੇ ਪਹਿਲੇ ਬਰੋਕਲੀ ਕਾ ਸਾਗ ਬਣਾਇਆ ਥਾ ਸੋ ਦਿਸ ਇਜ਼ ਦਾ ਫਸਟ ਟਾਈਮ ਐਵਰ ਵੀ ਆਰ ਮੇਕਿੰਗ ਸਾਗ ਸੋ ਗਾਇਸ ਮੱਕੀ ਦੀ ਰੋਟੀ ਤੇ ਸਾਗ ਆ ਗਿਆ ਮੇਰੇ ਵੀਰੋ ਨਾਲ ਲੱਸੀ ਮੇਰੇ ਵੀਰੋ ਸਿਰਾ ਲੱਗਿਆ ਪਿਆ ਵੀਰੋ ਸੋ ਗਿੰਨੂ ਵੀ ਖਾਓਗੇ ਹੁਣ ਇਹ ਵੀ ਨਹੀਂ ਸਵੇਰ ਦਾ ਕੁਝ ਖਾਦਾ ਐਂ ਫਿਰੀ ਜਾਂਦੇ ਘੁੰਮਦੇ ਆ ਜਾ ਮੇਰੇ ਪੁੱਤਰੀ ਮੋਟੂ ਆ ਜਾ ਪਹਿਲੀ ਵਾਰ ਆਸਟ੍ਰੇਲੀਆ ਚ ਇੰਦਰ ਐਂਡ ਕੀਰਤ ਤੇ ਸੰਤਾ ਨੇ ਰਲ ਕੇ ਬਣਾਇਆ ਇਹ ਸਾਗ ਵੈਸੇ ਮੈਂ ਵਿੱਚ ਤਾਂ ਲੱਗਿਆ ਵੀ ਨਹੀਂ ਸੀਗਾ ਤੁਸੀਂ ਖਾਣ ਦੀ ਭੂਮਿਕਾ ਨਿਭਾ ਰਹੇ ਹੋ ਕੀ ਸਮਤਾ ਸਰੋਂ ਦਾ ਸਾਗ ਪਹਿਲੀ ਵਾਰੀ ਆਸਟ੍ਰੇਲੀਆ ਚ ਸਾਗ ਦੂਸਰਾ ਬਣਾਇਆ ਬਰੋਕਲੀ ਜਿਹੜਾ ਪਰ ਸਰੋਂ ਦਾ ਪਹਿਲੀ ਵਾਰ ਮੂੰਹ ਚ ਪਾਣੀ ਆ ਰਿਹਾ ਪਹਿਲਾਂ ਮੈਂ ਖਾ ਕੇ ਦੱਸਣ ਦਾ ਜਮਾ ਅੱਤ ਕਰਾਈ ਪਈ ਆ ਸਮਤਾ ਜੀ ਨੇ ਤੇ ਸਿਰਾ ਲਾਤਾ ਪਹਿਲਾਂ ਇਹਨਾਂ ਦਾ ਦਿਲ ਜਿਹਾ ਘਟਦਾ ਸੀਗਾ ਥੋੜਾ ਟਾਈਮ ਪਹਿਲਾਂ ਵੀ ਹਨਾ ਕੀ ਬਣੂਗਾ ਕਿ ਨਹੀਂ ਸਾਰੇ ਕਿਤੇ ਫੋਨ ਮੈਂ ਲੈ ਗਏ ਆਪਣੀ ਫਰੈਂਡ ਨੂੰ ਮੰਮੀ ਨੂੰ ਵੀ ਮੰਮੀ ਦੱਸੋ ਵੀ ਸਾਗ ਬਣ ਰਿਹਾ ਕਿ ਨਾ ਪਰ ਐਂਡ ਆਫ ਦਾ ਡੇ ਸੋ ਗਾਇਸ ਅਸੀਂ ਕੋਈ ਵੀ ਰੈਸਪੀ ਪਾਉਣੀ ਹੁੰਦੀ ਆ ਯੂਟਿਊਬ ਤੇ ਸਟਾਰਟਿੰਗ ਚ ਘਬਰਾ ਜੇ ਜਾਂਦੇ ਹੁੰਦੇ ਆ ਵੀ ਬਣੂ ਕਿੰਨਾ ਪਰ ਉਹ ਇੰਨੀ ਵਧੀਆ ਨਿਕਲ ਕੇ ਆਉਂਦੀ ਆ ਵੀ ਮੈਨੂੰ ਦੱਸ ਨਹੀਂ ਸਕਦਾ ਜੋ ਲਾਸਟ ਟਾਈਮ ਪਨੀਰ ਟਿੱਕਾ ਬਰਗਰ ਬਣਾਇਆ ਸੀਗਾ ਉਹ ਸਿਰਾ ਲੱਗਿਆ ਪਿਆ ਸੀ ਅਗਲੇ ਦਿਨ ਜਨਤਾ ਨੇ ਸਾਡੇ ਸਾਰੇ ਘਰਦਿਆਂ ਨੇ ਬਣਾ ਬਣਾ ਕੇ ਖਾਧੇ ਅਗਲੇ ਦਿਨ ਵੀ ਵਧੀਆ ਬਹੁਤ ਵਧੀਆ ਬਹੁਤ ਵਧੀਆ ਪਸੰਦਾ ਕੀ ਦੇ ਸੰਤਾ ਜੀ ਗਿੰਨੂ ਜੀ ਥੋੜੀ ਮਿਹਨਤ ਅੱਜ ਹੋ ਗਈ ਸਫਲ ਤੇ ਸਾਗ ਸਵਾਦ ਆ ਭਾਈ ਤੁਹਾਡਾ ਤੇ ਸਾਨੂੰ ਪਸੰਦਾ ਹਫਤੇ ਚ ਇੱਕ ਵਾਰ ਸਾਗ ਮਿਲਿਆ ਕਰੂਗਾ ਜੀ ਠੰਡਾ ਠੰਡਾ ਧੁੰਨੀ ਹਰੇ ਰੰਗ ਦੀ ਕਰ ਲਾਂਗੇ ਜੀ ਆਪਾਂ ਨਹੀਂ ਉਹ ਚਾਚਾ ਚਤਰਾ ਇੱਕ ਵੀਡੀਓ ਚ ਕਹਿੰਦਾ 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 ਸਿਆਲਾਂ ਚ ਪਤਾ ਨੀ ਐਵੇਂ ਜਿਹੀ ਗੱਲ ਹੁੰਦੀ ਆ ਵੀ ਰੋਜ਼ ਸਾਗ ਖਾ ਖਾ ਕੇ ਕਹਿੰਦਾ ਮੇਰੀ ਧੁੰਨੀ ਹਰੇ ਰੰਗ ਦੀ ਹੋਈ ਪਈ ਸਾਡੇ ਬੰਦੇ ਹੁਣ ਸਾਡੇ ਸ਼ੈਫ ਸਾਹਿਬ ਵੀ ਦਹੀਂ ਘੜ ਕਰੀ ਬਣਾਉਣ ਲੱਗ ਗਏ ਹੁਣ ਰੋਜ਼ ਤੇ ਹੁਣ ਦਹੀਂ ਜਮਾ ਰਹੇ ਨੇ ਕਿ ਦੁੱਧ ਬੋਇਲ ਕਰਕੇ ਪਾ ਲੈਣਾ ਹੁਣ ਤਾਂ ਬਸ ਪਹਿਲਾਂ ਅਸੀਂ ਗਏ ਬਾਹਰ ਹੀ ਲੈ ਕੇ ਆਉਂਦੇ ਸੀ ਹਮੇਸ਼ਾ ਦਹੀਂ ਬੋਇਲ ਨਹੀਂ ਕੀਤਾ ਨਹੀਂ ਬਸ ਕੋਸੇ ਤੋਂ ਥੋੜਾ ਜਿਹਾ ਜ਼ਿਆਦਾ ਗਰਮ ਸੋ ਪਹਿਲਾਂ ਅਸੀਂ ਹਮੇਸ਼ਾ ਬਾਹਰੋਂ ਦਹੀਂ ਲੈ ਕੇ ਆਉਂਦੇ ਹੁੰਦੇ ਸੀਗੇ ਹੁਣ ਇਹ ਡੇਲੀ ਘਰੇ ਜਮਾਉਂਦੇ ਆ ਕਹਿੰਦੇ ਘਰ ਦੀ ਦਹੀਂ ਖਾਣੀ ਚਾਹੀਦੀ ਆ ਸੋ ਫਾਈਨਲੀ ਸ਼ੈਫ ਸਾਹਿਬ ਆਪ ਖਾਣ ਲੱਗੇ ਨੇ ਦੱਸੋ ਜੀ ਸਾਗ ਕਿੱਦਾਂ ਦਾ ਬੜਾ ਸਵਾਦ ਆ ਸਿਰਾ ਲੱਗਿਆ ਪਿਆ ਆਪ ਹੀ ਬਣਾਇਆ ਤੁਸੀਂ ਤਾਂ ਕਹੋਗੇ ਹੀ ਇਹਨੂੰ ਕੀ ਕੰਬਲੇ ਦੇਖ ਕੇ ਲੈ ਕੇ ਰੱਖਤਾ ਹੈ ਸਟਾਰ ਇਹ ਜੰਮਦਾ ਨਹੀਂਗਾ ਕੰਬੜ ਦੇਣਾ ਪੈਂਦਾ ਇਹਦੇ ਉੱਤੇ ਗਾਇਸ ਇੱਕ ਗੱਲ ਤੁਹਾਨੂੰ ਅੱਜ ਹੋਰ ਕਹਿਣੀ ਆ ਸੋ ਜਾਂ ਤਾਂ ਹੁਣ ਤੱਕ ਗਾਣਾ ਆ ਗਿਆ ਹੋਣਾ ਜੇ ਆ ਗਿਆ ਹੋਣਾ ਤਾਂ ਮੈਂ ਉਹਦੀ ਲਿੰਕ ਪਾ ਦੂੰਗਾ ਜੇ ਨਹੀਂ ਆਇਆ ਹੋਣਾ ਤਾਂ ਆ ਜਾਊਗਾ ਸੋ ਅੱਜ ਗਾਣਾ ਆਉਣਾ ਹੈ ਜੀ ਮਾਂ ਜਿਹੜਾ ਡੈਡੀਕੇਟਡ ਆ ਆਲ ਮਦਰਸ ਨੂੰ ਅਤੇ ਇਸ ਮਦਰਸ ਡੇ 'ਤੇ ਸਪੈਸ਼ਲ ਸਰਪ੍ਰਾਈਜ਼ ਸੀਗਾ ਤੁਹਾਡੇ ਲਈ ਤਾਂ ਇਹੀ ਸੀਗਾ ਅਤੇ ਬਹੁਤ ਵਧੀਆ ਵੀਡੀਓ ਬਣਾਈ ਆ ਲਾਡੀ ਵੀਰੇ ਨੇ ਅਤੇ ਬਹੁਤ ਸੋਹਣੀ ਵੀਡੀਓ ਤੁਹਾਨੂੰ ਪਸੰਦ ਆਈ ਤੁਸੀਂ ਦੱਸੋ ਕੀ ਰਿਐਕਸ਼ਨ ਸੀ ਮੇਰਾ ਦੇਖ ਕੇ ਸੋ ਗਾਇਸ ਗਿੰਨੂੰ ਬਹੁਤ ਰੋਈ ਉਹ ਵੀਡੀਓ ਦੇਖ ਕੇ ਇੰਨੀ ਇਮੋਸ਼ਨਲ ਇੰਨੀ ਵਧੀਆ ਤਰੀਕੇ ਨਾਲ ਸ਼ੂਟ ਹੋਈ ਆ ਮੈਨੂੰ ਟੱਚ ਕਰਦੀ ਆ ਇਹ ਜੇ ਵੀਡੀਓ ਆ ਪਲੀਜ਼ ਇੱਕ ਵਾਰੀ ਜ਼ਰੂਰ ਦੇਖਿਓ ਗਾਇਸ ਮੈਨੂੰ ਪੱਕਾ ਪਤਾ ਵੀ ਤੁਹਾਨੂੰ ਸਾਰਿਆਂ ਨੂੰ ਉਹ ਵੀਡੀਓ ਬੜੀ ਪਸੰਦ ਆਉਣੀ ਹੈ ਤਾਂ ਪਲੀਜ਼ ਸ਼ੇਅਰ ਕਰਿਓ ਵੱਧ ਤੋਂ ਵੱਧ ਐਂਡ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਦੂਸਰਾ ਚੈਨਲ ਉਰੇ ਮੈਂ ਲਿੰਕ ਪਾਊਂਗਾ ਇੰਦਰ ਸਰਾਫ ਫਿਲਮਸ ਇੱਥੇ ਗੋਲ ਟੂਆ ਜਾਂ ਬਣਾਊਂਗਾ ਉਰੇ ਵੀ ਪਏ ਇਹਨੂੰ ਵੀ ਸਬਸਕ੍ਰਾਈਬ ਕਰ ਦਿਓ ਪਲੀਜ਼
ਸੋ ਗਾਇਸ ਨਵੇਂ ਨਵੇਂ ਪੰਜਾਬੀ ਗਾਣੇ ਆਉਣਗੇ ਤੇ ਅਸੀਂ ਨਵੇਂ ਟੈਲੈਂਟ ਨੂੰ ਸਪੋਰਟ ਕਰਦੇ ਆ ਸੋ ਇਹ ਵੀ ਗਾਣਾ ਉਹਨਾਂ ਦਾ ਫਸਟ ਸੌਂਗ ਹੈ ਨਾ ਉਹਨਾਂ ਦਾ ਫਸਟ ਸੌਂਗ ਆ ਤੇ ਬਹੁਤ ਸੋਹਣਾ ਲਿਖਿਆ ਹੈ ਬਹੁਤ ਸੋਹਣੀ ਵਰਡਿੰਗ ਆ ਪਲੀਜ਼ ਸੁਣਿਆ ਜ਼ਰੂਰ ਹਾਂਜੀ ਤੇ ਸਪੋਰਟ ਕਰਿਓ ਹਨਾ ਜਿਹੜਾ ਵੀ ਨਵਾਂ ਟੈਲੈਂਟ ਆ ਰਿਹਾ ਉਹਨਾਂ ਨੂੰ ਸਪੋਰਟ ਕਰੋ ਕਰਿਆ ਕਰੋ ਜ਼ਰੂਰ ਤੇ ਅਸੀਂ ਤੁਹਾਨੂੰ ਮਿਲਦੇ ਆ ਕੱਲ ਦੇ ਵੀਡੀਓ ਦੇ ਵਿੱਚ ਬਾਏ